ਸਾਂਚਾ ਮੈਂ ਤੇਰੇ ਕੋਲੇ ਆਈ ਸੀਗੀ। ਸ਼ੁਕਰ ਆ ਤੂੰ ਮੈਨੂੰ ਮਿਲ ਗਿਆ। ਹਾਂ ਭੂਆ, ਕੰਮ ਕੀ ਹੈ? ਕੰਮ ਤਾਂ ਜ਼ਰੂਰੀ ਸੀਗਾ। ਅੱਛਾ, ਹਾਂ ਮੈਨੂੰ ਤੇਰੇ ਨਾਲੋਂ ਵੀ ਜ਼ਰੂਰੀ ਕੰਮ ਆ। ਮੈਂ ਤੈਨੂੰ ਆਥਣਾ ਹੀ ਮਿਲਦਾ, ਹੁਣ ਮੈਂ ਚੱਲਦਾ। ਤਾ ਜਾ, ਮੈਨੂੰ ਤਾਂ ਤੇਰੇ ਤੋਂ ਵੀ ਜ਼ਰੂਰੀ ਕੰਮ ਆ, ਪਹਿਲਾਂ ਮੇਰਾ ਮਸਲਾ ਹੱਲ ਕਰਕੇ ਜਾ। ਤੂੰ ਇੱਥੇ ਕੰਮ ਦੱਸ ਦੇ। ਐ ਕਰ, ਮੇਰੇ ਘਰ ਚੱਲ, ਨਾਲੇ ਆਪਾਂ ਚਾਹ ਪਾਣੀ ਪੀਂਦੇ ਆ। ਚੱਕ ਚੱਲ ਉੱਟੇ ਆ ਜਾ ਸਰਪੰਚ ਆ। ਬੈਠੋ ਬੈਠੋ ਜੀ ਇੱਥੇ। ਤੂੰ ਪਹਿਲਾਂ ਕੰਮ ਦੱਸ ਕੀ ਹੈ? ਕੰਮ ਕੀ ਹੈ ਸਰਪੰਚ? ਜਿਹੜੇ ਨੇ ਆ ਠੱਗੀਆਂ ਚੋਰੀਆਂ ਦੇ ਨੋਟ ਇਕੱਠੇ ਕੀਤੇ ਹੋਏ ਨੇ। ਜਦੋਂ ਦਾ ਬੈਂਕ ਵਾਲਿਆਂ ਨੇ ਕਿਹਾ ਵੀ ਬੰਦ ਹੋ ਗਏ, ਆ ਤੁਹਾਡੇ ਵਾਲੀ ਪਾਂਚੀ ਨੂੰ ਟੱਟੀਆਂ ਲੱਗੀਆਂ ਪਈਆਂ ਨੇ। ਬੇ ਮੈਂ ਤੇਰੇ ਮੂੰਹ ਤੇ ਤੱਤਾ ਚਿਮਟਾ ਲਾ ਦੂੰ ਜੇ ਬਾਲੀ ਬਕਵਾਸ ਕੀਤੀ ਆ। ਬੇ ਮੈਂ ਆ ਸਰਕਾਰੂ ਤੀਵੀਂ, ਮੈਨੂੰ ਕਿਹੜਾ ਹੋਇਆ ਮਾੜਾ ਚੰਗਾ ਬੋਲਣ ਨਾਲ ਆ। ਉਹ ਭੂਆ, ਸਹੀ ਤਾਂ ਕਹਿੰਦਾ, ਗ੍ਰਾਂਟਾਂ ਲੈਣ ਵੇਲੇ ਤੂੰ ਸਭ ਤੋਂ ਮੂਹਰੇ ਵੱਧ ਕੇ ਹਿੱਸਾ ਲੈਂਦੀ ਸੀ, ਜਿਹੜਾ ਕਰੂ ਭਰਨਾ ਤਾਂ ਪਊ। ਬੇ ਸਰਪੰਚਾ, ਤੂੰ ਮੇਰਾ ਮੂੰਹ ਨਾ ਖਲਵਾ, ਪਤਾ ਨਹੀਂ ਮੈਂ ਕਿਹੜੀ ਗੱਲ ਚੁੱਪ ਕਰਾਂਗੀ। ਮੇਰੀ ਬੋਲਤੀ ਬੰਦ ਹੋ ਗਈ ਤਾਂ ਹੀ ਚੁੱਪ ਹੈ। ਭੂਆ, ਜਿੰਨਾ ਪੈਸਾ ਪਿਆ ਤੇਰੇ ਕੋਲੇ ਸਾਰਾ ਚੁੱਪ ਕਰਕੇ ਬੈਂਕ 'ਚ ਜਮ੍ਹਾਂ ਕਰਾ ਦੇ, ਚੰਗੀ ਰਹੇਗੀ। ਜੇ ਤਰੀਕ ਲੰਘ ਗਈ ਨਾ, ਤੇਰਾ ਸਾਰਾ ਪੈਸਾ ਮਿੱਟੀ ਦਾ ਮਿੱਟੀ ਹੋ ਜੂ। ਇਹ ਤਾਂ ਸਰਪੰਚ, ਤੇਰੀ ਗੱਲ ਲੋਟ ਆ, ਕੋਈ ਚੱਕਰੀਆਂ ਤੇ ਕੋਈ ਚੱਪੀ ਚੱਕਰ ਵਾਲੀ। ਉਹ ਚੱਕਰ ਤਾਂ ਭੂਆ ਉਹਨਾਂ ਨੂੰ ਪੈਂਦੇ ਆ ਜਿਹੜੇ ਸਰਕਾਰ ਦੇ ਉੱਤੋਂ ਦੀ ਹੋ ਕੇ ਚੱਲਦੇ ਆ, ਤੈਨੂੰ ਕਾਹਦਾ ਚੱਕਰ ਆ। ਚੰਗਾ ਭੂਆ, ਮੈਂ ਚੱਲਦਾ, ਸਤਿ ਸ਼੍ਰੀ ਅਕਾਲ। ਚੰਗਾ ਭਾਈ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਗੱਲ ਪੈ ਗਈ ਤੇਰੇ ਖਾਨੇ, ਜਿੰਨੇ ਨੋਟ ਪਏ ਨੇ ਉਹ ਛੇਤੀ ਛੇਤੀ ਜਮ੍ਹਾਂ ਕਰਾ ਦੇ, ਕਿਤੇ ਫੇਰ ਨਾ ਕਬਾੜੀਆਂ ਨੂੰ ਤੋਲਣ ਪੈ ਜਾਣ। ਯਾਰ ਤੈਨੂੰ ਬਾਲੀ ਗਾਲੀ ਆਏ।